ਸੋ ਹੈਲੋ ਗਾਇਸ, ਕਿਵੇਂ ਜੀ ਸਾਰੇ? ਵੈਲਕਮ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਆ ਗਏ ਜੀ ਇਲੈਕਟ੍ਰਿਕ ਤੇ ਸਪਲੈਂਡਰ ਸਪਲੂੰਡਰ ਸਾਰੇ ਆਪਾਂ ਵੇਚ ਗਏ, ਜਿੱਥੇ ਜਾਮਾ ਵੇਚਤਾ। ਨਹੀਂ ਜੀ, ਮਜ਼ਾਕ ਕਰ ਰਹੇ ਹਾਂ। ਅੱਜ ਆਪਾਂ ਹਰਵੀਰ ਦੀ ਇਲੈਕਟ੍ਰਿਕ ਤੇ ਚੱਲੇ। ਕਿੱਥੇ ਚੱਲੇ ਆ? ਗੱਲ ਚੌਂਕ ਚੱਲੇ ਜੀ ਵੀਰੇ। ਆਪਾਂ ਅੱਜ ਜਾਮਾ ਤੁਹਾਨੂੰ ਦਿਖਾਉਂਦੇ ਹਾਂ, ਜਾਮਾ ਸੱਚ ਦਿਖਾਇਆ ਹੀ ਨਹੀਂ। ਜਾਮੇ ਦੀ ਕੰਡੀਸ਼ਨ ਦਿਖਾਉਂਦੇ ਹਾਂ ਜਾ ਕੇ। ਅਤੇ ਜਾਮੇ 'ਤੇ ਕੀ ਲੱਗ ਚੁੱਕਿਆ ਹੁਣ? ਜੰਗਾਲ, ਪੂਰੇ ਜੰਗਾਲ ਲੱਗ ਗਿਆ ਪੂਰਾ ਜਾਮੇ 'ਤੇ। ਅਤੇ ਹੁਣ ਆਪਾਂ ਉਹ ਨਾ ਸਹੀ ਕਰਾਂਗੇ ਅਤੇ ਹੁਣ ਚੱਲਦੇ ਹਾਂ ਲੈ ਕੇ ਆਉਂਦੇ ਹਾਂ ਇੱਟ, ਅਤੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਬਫਿੰਗ ਵਾਲੀ ਇੱਟ ਹੁੰਦੀ ਹੈ ਉਹਦੇ ਨਾਲ ਕਿਵੇਂ ਕਰੀ ਜਾ ਬਫ, ਹੈ ਨਾ? ਅਤੇ ਤੁਸੀਂ ਵੀ ਆਪਣੇ ਘਰ ਆਪ ਹੀ ਜਾਮੇ ਨੂੰ ਕਰ ਸਕਦੇ ਹੋ ਜੇ ਬੁਲਟ ਬਲਟ ਵੀ ਹੋਗਾ ਤੁਹਾਡੇ ਕੋਲ। ਬਾਕੀ ਅਤੇ ਮਿਲਦੇ ਹਾਂ ਤੁਹਾਨੂੰ ਹੁਣ ਗਿੱਲ ਚੌਂਕ ਜਾ ਕੇ ਅਤੇ ਸੂਨ ਬਸ ਕਰਦੇ ਹਾਂ ਨਿਕਲ ਨੁਕਲ ਸਾਰਿਆਂ ਨਾਲ। ਵਲੋਗ ਵਲੂਗ ਹੁਣ ਡੇਲੀ ਆਉਣਗੇ। ਚਲੋ ਜੀ, ਸੋ ਗਾਇਜ਼ ਹੁਣ ਆਪਾਂ ਇੱਟ ਉੱਟ ਲੱਭੀ ਵੀਰੇ ਉੱਥੋਂ ਗਿੱਲ ਚੌਂਕ ਤੋਂ, ਬਹੁਤ ਲੱਭੀ ਹੈ ਨਾ ਇੱਟ, ਲੱਭੀ ਨਹੀਂ ਸਾਨੂੰ ਪਰ, ਹੈ ਨਾ? ਲੱਭੀ ਨਹੀਂ, ਮਤਲਬ ਦੁਕਾਨਾਂ ਹੀ ਬੰਦ ਸੀਗੀਆਂ ਸੰਡੇ, ਹੈ ਨਾ ਅੱਜ? ਅਤੇ ਬਾਕੀ ਗਾਇਜ਼ ਆਪਾਂ ਆਹ ਇੱਟ ਇਹਦੇ ਘਰੇ ਰਜਾਬ ਦੇ ਘਰੇ ਪਹਿਲਾਂ ਹੀ ਪਈ ਸੀ ਅਤੇ ਵਿੱਚ ਪਤੰਦਰ ਰੇਗ ਮਾਰ ਵੀ ਪਾਈ ਫਿਰਦਾ, ਹੈ ਨਾ? ਦੇਖੋ ਜੀ ਆਹ ਇੱਟ ਹੁੰਦੀ ਆ ਅਤੇ ਆਹ ਦੇਖੋ ਇਹਨਾਂ ਨੇ ਪੰਗੇ ਪੁੰਗੇ ਲਿੱਤੇ ਹੋਏ ਆ। ਤੁਹਾਨੂੰ ਤਾਂ ਅਸੀਂ ਕਰਕੇ ਦਿਖਾਵਾਂਗੇ ਕਿੱਦਾਂ ਹੁੰਦਾ। ਅਤੇ ਬਾਕੀ ਗਾਇਜ਼ ਹੁਣ ਮੁੰਡਾ ਬੁਲਟ ਕੱਢਣ ਲੱਗਿਆ, ਬੁਲਟ ਵਾਲਾ ਮੁੰਡਾ ਕਹਿੰਦੇ। ਇਹਦਾ ਬੁਲਟ ਵੀ ਨਹੀਂ ਦਿਖਾਇਆ ਮੈਂ ਵਲੋਗ 'ਚ, ਦਿਖਾਇਆ ਨਹੀਂ ਨਾ ਕਿਸੇ ਵਲੋਗ 'ਚ। ਆਹ ਦੇਖੋ ਜੀ ਆਹ ਬੁਲਟ ਆ ਹਰਵੀਰ ਦਾ, ਬੁਲਟ ਵਲੋਗ ਲੈ ਕੇ ਆਉਂਦਾ ਮੈਂ ਤੁਹਾਨੂੰ ਜਿਹਦਾ ਦੱਸ ਰਿਹਾ ਸੀ। ਇਹਦਾ ਚੈਨਲ ਸਬਸਕ੍ਰਾਈਬ ਕਰੋ ਬੁਲਟ ਵਾਲੇ, ਇਹਦੇ 1,00,000 ਸਬਸਕ੍ਰਾਈਬਰ ਕਰ ਦਿਓ ਫਿਰ ਇਹ ਲਾਈਟਾਂ ਲੁੱਟਾਂ ਚੇਂਜ ਕਰਾਊਗਾ ਸਾਰੀਆਂ। ਆਹ ਦੇਖੋ 1,000 'ਤੇ ਕਰਾ ਦੇਗਾ ਲਾਈਟ ਚੇਂਜ। ਆਹ ਦੇਖੋ ਇਹਦੇ ਵਾਲੀ ਲਾਈਟ ਦੇਖੋ, ਇਹਦੇ ਬੁਲਟ ਹੈਗੀ ਲੁੱਕ, ਇਹਦੇ ਭਰਾ ਵਾਲੇ ਬੁਲਟ ਦੀ, ਹੈ ਨਾ? ਅਤੇ ਬਾਕੀ ਕਹਿੰਦੇ ਜਾਮਾ ਵੀ ਖੜਾ ਉਰੇ, ਹੈ ਨਾ? ਜਾਮਾ ਵੀ ਪੂਰਾ ਐਨ ਘੰਟਾ ਜਾਮਾ ਦਿਖਾਉਂਦੇ ਹਾਂ। ਆਹ ਦੇਖੋ ਜੀ ਜਾਮੇ ਸਾਡੇ ਕੋਲ ਬਹੁਤ ਹੈ ਵੀਰੇ, ਜਾਮਾ ਪਰ ਆਪਾਂ ਸੇਲ ਨਹੀਂ ਕਰਦੇ, ਹੈ ਨਾ? ਸ਼ੌਂਕ ਨਹੀਂ ਰੱਖੀ ਆ। ਹਾਂ ਉਹ ਨੀਲੇ ਰੰਗ ਦਾ ਮੈਂ ਕਹਿ, ਜਾਮੇ ਤਾਂ ਬਹੁਤ ਨੇ ਸਾਡੇ ਸਾਰੇ। ਇੱਕ ਹੋਰ ਖੜਾ ਭੈਣ ਚੋਦ ਮੈਕ ਕੋਲ ਵੀ ਹੈਗਾ, ਕਿੰਨੇ ਨੇ ਨਾ? ਕਿੰਨੇ ਕਿੰਨੇ ਜਾਮੇ ਹੋ ਗਏ? ਇੱਕ ਮੇਰੇ ਵਾਲਾ, ਦੋ, ਤਿੰਨ, ਚਾਰ ਜਾਮੇ ਨੇ ਸਾਡੇ ਕੋਲ, ਹੈ ਨਾ? ਹੈਗਾ ਕੋਈ ਮੁਕਾਬਲੇ 'ਚ ਚਾਰ ਜਾਮੇ ਹੈਗੇ ਕਿਸੇ ਕੋਲ? ਅਤੇ ਬਾਕੀ ਕਹਿ ਲਾ ਦੇਖੋ ਨਿਕਲ ਚੈੱਕ ਕਰੂਗਾ, ਹਨੇਰਾ ਵਾ ਘੱਟ ਦਿਖ ਰਿਹਾ ਹੋਣਾ, ਕੋਈ ਇਹਨਾਂ ਨੂੰ ਕਿਸੇ ਨੂੰ ਕੱਢ ਕੇ ਉਹਦਾ ਹੈਂਡਲ ਲੋਕ ਤਾਂ। ਆਹ ਦੇਖੋ ਜੀ ਉਹ ਲਾਈਟਾਂ ਵੀ ਲਾਈ ਬੈਠੇ ਆ ਬੰਦੇ, ਇਹਨੂੰ ਬਾਹਰ ਕੱਢੀ ਮਾੜਾ ਜਿਹਾ ਹੈਂਡਲ ਲੋਕ ਚੱਕਦੇ ਜੀ ਇਹਨੂੰ, ਕਹਿੰਦੇ ਇਹਨੂੰ ਬਾਹਰ ਕੱਢ ਕੇ ਦਿਖਾਉਂਦੇ ਮਾੜਾ ਜਿਹਾ, ਦੋਨੇ ਚੀਜ਼ਾਂ ਇਕੱਠੀਆਂ, ਚਾਬੀ ਦੀ ਲੋੜ ਹੀ ਨਹੀਂ ਹੈਂਡਲ ਲੋਕ ਦਾ। ਅੱਗੇ ਜਾਲੀ ਕੱਢੀ ਹੋਈ, ਆਹ ਦੇਖੋ ਜੀ ਲੁੱਕ ਚੈੱਕ ਕਰੋਗਾ, ਇਹ ਐਸ ਵਾਲੇ ਲਾਏ ਆ। ਆ ਦੇਖੋ ਜੀ ਉਰੇ ਡੈਂਟ ਪੈ ਗਿਆ, ਇਹਦੀ ਵੀ ਪੈਂਟ ਦਿਖ ਨਹੀਂ ਰਹੀ ਪਿਆ, ਛੱਡਤਾ ਕੀ ਫਾਇਦੇ ਤੇ ਕਿਹੜੇ ਲਾ ਕੇ ਆਉਂਦੇ ਚਲਾ। ਦਿਲ ਗਾਰਡਨ ਗਾਰਡਨ ਹੋਊਗਾ ਬੜਾ। ਮੁੰਡਾ ਬੁਲਟ ਵੀ ਕਰੀ ਬੈਠਾ ਸਟਾਰਟ, ਰੇਸ ਨਾ ਦੇ ਦੁੱਗ ਦੁੱਗ ਦਿਖਾਏ ਦੀ ਠੰਡੇ ਦੇ, ਬਲਕਿ ਵਧੀਆ ਕਰਦਾ ਫਿਰ ਮਾਰਦਾ ਨੀ ਪਟਾਕਾ ਪਰ, ਹੈ ਨਾ? ਇੰਨਾ ਕਿ ਦੱਸਾਂਗੇ ਟਾਈਮ ਆਉਣ 'ਤੇ ਦੱਸਾਂਗੇ, ਇੱਦਾਂ ਨਹੀਂ ਦੱਸਦੇ ਹੁੰਦੇ। ਚੱਕ ਲਈ ਹੁਣ ਮੇਰੇ ਘਰੇ ਚੱਲਦੇ ਜਾ ਰਹੀਆਂ, ਸ਼ੀਸ਼ਾ ਨੀ ਲੱਗੇ ਵੀਰੇ ਕੀ ਕਹੇ। ਚਲੋ ਹੁਣ ਆਪਾਂ ਸਿਸਟਮ ਆ ਗਈ।
बाकी गए आप घरे जाके मिल जाए गाइस हुण आपां घरे पहुंच चुके हैं हुण आपां बफिंग स्टार्ट करन लगे हैं ते उस तों पहले आपां की गड्डी उस तों पहले आपां गड्डी बाहर कढ़ दिए है ना गड्डी च बैठ सोंदा लाओ गाना गड्डी बाहर कढ़ दिए ते हैं देख नहीं हैगे ता स्पीकर आ ते बाकी गाइस गड्डी बाहर कढ़ लिए ते फिर आपां ले करदे हैं यामे दा काम शुरू बाकी हुण आपां गड्डी बाहर कढ़न लगे हैं इस सेल्फ मारने पहली सेल्फ ते स्टार्ट मेरी गड्डी नहीं होर दस की भाल दी चुको जी गड्डी साड़ी स्टार्ट हो गई हुई है गड्डी बाहर कट के दिखाने थोड़ा कमें घर देखो जी पूरा सिस्टम है तो सज्जे खब्बे कंध आ पिछे गेट है माड़ी जी रिवर्स करके आए फिर इधर न घुमा के सीधी जी कर लें असं बिच करके बाकी गए हरवीर खड़ा के पैरों ने चाड़ दें अपन पिछे कर लें वाइट एंगल घट है यार आईफोन का अपना लें गोप्रो गोप्रो तुम करो स्पोर्ट स्पूट तुम्हें पेटीएम नंबर दें थले गोप्रो लवेंगे फिर असं तो बाकी गाइस इन्हें एसी नूं बंद करो यार पहला आवाज़ बड़ी करता तो बाकी गाइस हुण ऑलमोस्ट बाहर निकल गई आखो शीशे च आप देख लिया ज़्यादा गैप हैगा तो गैप गूप हैगा थोड़ा फुल चुको जी तो चलो खड़ा के मिलते हैं क्या थाना सू यामा स्टार्ट करके दिखाना बाहर कट के करी एक बार उ कर देना बड़ी कैमरा किया नहीं दो तीन दिन चिरीटा वजी हुई जंगाल वजी हुआ सारा सिस्टम खराब है सिस्टम हैंग हो पिछो लाइट लूट टूटी पई है जंगाल ए सारा जंगाल चक्या जांदा हुंदा इन्ना टेंशन वाली गल नहीं हैगी बाकी इंजन चरीटा देखो जो मारिया होंगे किसी ने आखो जी किसी ने मारिया ने आखो जी चरीटा एडी चरीटा नहीं सी यार पहला कोई ना कर दें निकलिंग मड़गाड़ भी पाना तो हम डेली ब्लॉग आने तो कर दें कुछ ना कुछ चलो फिर अंदर चलते हैं एक बार बुलेट भी अंदर कर दो भी दिखाने थोड़ा आवाज करो जी बुलेट की लुक घंट लगता वही अंदरों ही तो रंग भी साफ होता तो बाकी कह तो लाइए हम ड्रिल रहन के सुकियाँ कि घना मार खराब लेना क्योंकि तेल घट है ना बाकी आ देखो हरेक चीज जो जंगाल लग गया ना इतने भी आ देखो सारा कुछ पसंद लग गया ऑयलिंग होने वाली है सर्विस सिस्टम हैंग हो गया सिस्टम सही करना पैना कि कह चलो कर दें फिर सिस्टम यदा सही बिफोर लुक तो तुम दिखाई दी मैं ठीक है हम ए खड़े दिखाते थे ऑडियंस में दिखाई है लकोच नहीं करते होंगे हाँ एक है जी जी बफिंग वाली थोड़ी है एक तो खासी होंगी आप थोड़ी जी तोड़ ली चल कर दे पीस लेना कोई भी जो थोड़े को थोड़ी है जो कुछ भी है
ਤੇ ਮਾਰ ਮਾਰ ਕੇ ਆਏ ਨੂੰ ਉਹ ਕਰ ਤੇ ਕਿੰਨੀ ਹੋ ਗਈ ਦਿਖਾ ਓਏ ਚਿਪਕੂ ਚਿਪਕੂ ਹੋ ਹੀ ਗਈ ਸਾਰੀ ਪਾਰ ਗਏ ਜਾਣਾ ਪਹਿਲੇ ਹੀ ਪੋਲੀ ਸੀਗੀ ਇੱਟ ਤਾਂ ਹੀ ਤਾਂ ਉਦਾਂ ਹੀ ਟੁੱਟ ਗਈ ਹਨਾ ਜਦੋਂ ਮੈਂ ਮਾਰੀ ਤੇ ਅਜੇ ਪੋਲੀ ਲੱਗ ਗਈ ਗਾਇਸ ਚਲ ਹੁਣ ਇਹਨੂੰ ਆਪਾਂ ਪੇਸਟ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਠੀਕ ਹੈ ਤਾਂ ਆਪਾਂ ਇੱਕ ਪੈਟਰੋਲ ਪਾ ਲਿਆ ਸੀਗਾ ਤੇ ਡੀਜ਼ਲ ਪਾ ਕੇ ਵੀ ਕਰ ਸਕਦੇ ਹਾਂ ਪੈਟਰੋਲ ਵੀ ਸਸਤਾ ਪੈ ਜਾਂਦਾ ਹੈ ਤੇ ਡਾਇਨਾਮਿਕਸ ਕਰ ਲਵਾਂਗੇ ਮਿਕਸ ਕਰਕੇ ਨੂੰ ਅਪਲਾਈ ਕਰਨਾ ਇਹਦੇ ਤੇ ਵੈਰੀ ਗੁੱਡ ਤਰੀਕੇ ਨਾਲ ਆ ਕੀ ਟੌਰਚ ਵਾਜਦੀ ਹੈ ਤੇ ਬਾਕੀ ਗੈਸ ਹੋ ਗਿਆ ਚਲ ਇੰਨਾ ਹੀ ਬਹੁਤ ਲਾ ਦੇ ਮਡਗਾਰਡ ਤੇ ਲਾ ਦੇਣਾ ਫਿਰ ਮਡਗਾਰਡ ਦੇਖੋ ਹਾਲਤ ਦੇਖੋ ਪਹਿਲਾਂ ਤੇ ਬਿਫੋਰ ਆਫਟਰ ਤੁਹਾਨੂੰ ਦਿਖਾਉਂਦੇ ਹਾਂ ਲੋ ਵੇ ਮਿੱਤਰ ਬਣ ਗਈ ਪੇਸਟ ਹੁਣ ਨਵਾਂ ਲੱਗਿਆ ਮਡਗਾਰਡ ਚੰਗੀ ਇਦਾਂ ਗਾੜੀ ਗਾੜੀ ਲੱਗ ਜਾਂਦੀ ਹੈ ਐਲ ਕੇ ਚੰਗੀ ਤਰ੍ਹਾਂ ਲਾ ਲਓ ਇੰਨੀ ਵਾਰ ਤਾਂ ਨਾ ਸਮਰੇ ਸੀ ਉਹ ਸਾਰੇ ਤੇ ਨਾ ਲਾਈ ਮੜੀ ਇੰਨੀ ਅੱਧੇ ਅੱਧੇ ਤੇ ਲਾਈ ਪਾ ਲਈ ਮਸ਼ੀਨ ਮਾਰ ਦੇਣਾ ਇਦਾਂ ਕਿੱਲੇ ਤੇ ਮਾਰਨਾ ਨਹੀਂ ਕਿੱਲੇ ਤੇ ਨਹੀਂ ਕੰਮ ਕਰਦੀ ਪਹਿਲਾਂ ਗਾਇਸ ਇਹਨੂੰ ਲਾ ਕੇ ਥੋੜੀ ਜਿਹਾ ਸੁੱਕਣ ਦੇਣਾ ਆਪਣੇ ਆਪ ਇਹਨੇ 4-5 ਮਿੰਟ 'ਚ ਸੁੱਕ ਜਾਣਾ ਕਿਉਂਕਿ ਪੈਟਰੋਲ ਉੱਡ ਜਾਂਦਾ ਹੁੰਦਾ ਅਤੇ ਆਹ ਪੇਸਟ ਪੇਸਟ ਉੱਤੇ ਲੱਗੀ ਰਹੇ ਹਨ ਬਾਕੀ ਗਾਇਸ ਲਾ ਦਈਏ ਸਾਰੇ ਤੇ ਐਂ ਤਾਂ ਵਲੋਗ ਬਹੁਤ ਲੰਬਾ ਹੋ ਜਾਣਾ ਸਾਰੇ ਇਕੱਲੀ ਇਕੱਲੀ ਚੀਜ਼ 'ਤੇ ਲਾ ਕੇ ਦਿਖਾਈਏ ਮਤਲਬ ਐਂ ਤੁਹਾਨੂੰ ਤਰੀਕਾ ਦੱਸਦਾ ਕਿ ਇੱਦਾਂ ਲੱਗਦਾ ਹੁੰਦਾ ਅਤੇ ਲਾ ਕੇ ਹੁਣ ਕਰ ਤੁਹਾਨੂੰ ਜਦੋਂ ਕਰਨ ਲੱਗਾਂਗੇ ਉਦੋਂ ਮਿਲ ਜਾਏ ਜੇ ਸੁੱਕ ਜਾਂਦਾ ਗਾਇਸ ਆਹ ਦੇਖੋ ਜੀ ਲੱਗ ਚੁੱਕੀ ਆ ਪੇਸਟ ਸਾਰੇ 'ਤੇ ਬਾਕੀ ਜਿੱਥੇ ਜਿੱਥੇ ਰਹਿ ਗਈ ਮਾੜੀ ਮਾੜੀ ਲਾਈ ਜਾਂਦੇ ਹਾਂ ਅਤੇ ਹੁਣ ਤੁਹਾਨੂੰ ਮਡਗਾਰਡ ਦਾ ਬਿਫੋਰ ਆਫਟਰ ਦਾ ਫਰਕ ਦਿਖਾਵਾਂਗੇ ਬਾਕੀ ਇੱਥੇ ਜਿਹੜੀਆਂ ਮਾੜੀ ਮੋਟੀ ਚੀਜ਼ਾਂ ਨੇ ਨਾਲ ਦੀ ਨਾਲ ਲਾ ਕੇ ਕਰਾਂਗੇ ਅਤੇ ਚਲੋ ਮਡਗਾਰਡ ਕਰਦੇ ਹਾਂ ਫਿਰ ਚਲੋ ਜੀ ਗਾਇਸ ਬਾਕੀ ਗਾਇਸ ਤੁਸੀਂ ਆ ਦੇਖ ਹੀ ਸਕਦੇ ਹੋ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਮੈਂ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ ਉੱਥੇ ਸ਼ਾਈਨ ਆ ਗਈ ਆ ਅਤੇ ਹੁਣ ਪ੍ਰੋਪਰ ਸ਼ਾਈਨ ਜਦੋਂ ਆ ਜਾਂਦੀ ਆ ਉਦੋਂ ਮਿਲਦੇ ਹਾਂ ਗਾਇਸ ਹੁਣ ਨਿਕਲ ਆਪਾਂ ਕਰ ਚੁੱਕੇ ਹਾਂ ਬਫਿੰਗ ਅਤੇ ਹਜੇ ਇੰਨੀ ਨਹੀਂ ਕੀਤੀ ਥੋੜ੍ਹੀ ਬਹੁਤ ਕੀਤੀ ਆ ਤਾਂ ਆਪਾਂ ਰਾਈਡ ਲੈਣ ਆਏ ਸੀ ਜਾਮੇ ਦੀ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਇੱਕ ਵਾਰ ਇੱਧਰ ਨੂੰ ਕਰ ਲਾ ਥੋੜ੍ਹਾ ਜਿਹਾ ਭਜਾ ਕੇ ਦਿਖਾਉਂਦੇ ਗਾਇਸ ਗਲੀਆਂ ਥੋੜ੍ਹੀਆਂ ਭੀੜੀਆਂ ਨੇ ਘੱਟ ਭਜਾਉਂਦੇ ਹਾਂ ਪਰ ਥੋੜ੍ਹੀ ਜਿਹੀ ਪਿੱਕਅਪ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਪੂਰੀ ਖਤਰਨਾਕ ਫੀਲਿੰਗ ਆਉਂਦੀ ਹੈ ਵੀਰੇ ਅਤੇ ਜਿਹਨਾਂ ਕੋਲ ਹੈਗੇ ਜਾਂ ਮੈਂ ਉਹਨਾਂ ਨੂੰ ਪਤਾ ਹੀ ਆ ਹੈ ਨਾ ਬੜਾ ਤੇਜ਼ ਭੱਜਦਾ ਪਹਿਲੇ ਦੀ ਜਦੋਂ ਪਹਿਲਾਂ ਇੱਕਦਮ ਭੱਜਦਾ ਪਾਵਰ ਨਹੀਂ ਹੁੰਦੀ ਥੋੜ੍ਹੀ ਜਿਹੀ ਜਦੋਂ ਮਤਲਬ ਲਾ ਲਓ ਆਰ ਪੀ ਐਮ ਜਾਂਦੀ ਨਾ 20 ਕਿਤੇ 30 ਤੇ ਉਦੋਂ ਇੱਕਦਮ ਆਏ ਉੱਠਣ ਨੂੰ ਜਾਂਦਾ ਅੱਗੋਂ ਪਲਟ ਜਾਂਦਾ ਜਿਵੇਂ ਪਲਟਣ ਨੂੰ ਜੋ ਦੂਜਾ ਬੰਦਾ ਜੰਪ ਮਾਰਦਾ ਦੂਜੇ 'ਚ ਵੀ ਜੰਪ ਮਾਰਦਾ ਆਪਤੀ ਕਰਾਈ ਬਈ ਰਾਹ ਫਿਰ ਚੈੱਕ ਬਾਕੀ ਗਾਇਸ ਇਹਦੇ ਥੰਬ ਨੇਲ ਵੀ ਲੈਣੇ ਸੀਗੇ ਸੱਚ ਆਪਾਂ ਥੰਬ ਨੇਲ ਲੈ ਕੇ ਨਹੀਂ ਆਏ ਅਤੇ ਨਾਲੇ ਬਾਹਰ ਕੱਢੋ ਯਾਰ ਤਾਂ ਲੋਕਾਂ ਨੂੰ ਯਾਰ ਕੁਆਲਿਟੀ ਦਾ ਦਿਖਾਈ ਨਹੀਂ ਅਸੀਂ ਕੀ ਕਰੀ ਜਾਂਦੇ ਹਾਂ ਅਸੀਂ ਐਟਮ ਹੀ ਹਾਂ ਅਤੇ ਬਾਕੀ ਗਾਇਸ ਆਹ ਥਾਵਾਂ ਨਹੀਂ ਕੀਤੀਆਂ ਹੱਥਾਂ ਅਗਲੇ ਵਿੱਚ ਕਰਾਂਗੇ ਅਤੇ ਐਤਕੀ ਅੱਜ ਅਸੀਂ ਮਡਗਾਰਡ ਹੀ ਕੀਤਾ ਸਿਰਫ ਅਤੇ ਤੁਹਾਡੇ ਸਾਹਮਣੇ ਬਿਫੋਰ ਆਫਟਰ ਸੀਗਾ ਮਤਲਬ ਬਿਫੋਰ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ ਹੁਣ ਆਫਟਰ ਦਿਖਾਉਂਦੇ ਹਾਂ ਇੱਕ ਵਾਰੀ ਬਾਹਰ ਫੇਰ ਕੱਢ ਕੇ ਆਹ ਦੇਖੋ ਗਾਇਸ ਹੁਣ ਆਫਟਰ ਟਿੱਕੀ ਇਹਦਾ ਚੈੱਕ ਕਰੋ ਹੋਰ ਕੀ ਕਰਨਾ ਹੁਣ ਟਿੱਕੀ ਦਾ ਇਹਦਾ ਚੈੱਕ ਕਰੋ ਹੁਣ ਕੁਆਲਿਟੀ ਦੇਖੋ ਮਤਲਬ ਹਜੇ ਵੀ ਮੈਂ ਕਹਿੰਦਾ ਨਜ਼ਾਰਾ ਨਹੀਂ ਹੈ ਥੋੜ੍ਹੇ ਬਹੁਤੇ ਤੱਫੇ ਹੈਗੇ ਆ ਪਰ ਪਹਿਲਾਂ ਨਾਲੋਂ ਦੇਖੋ ਬਣ ਗਈ ਗੱਲ ਅਤੇ ਪਹਿਲਾਂ ਜਿਵੇਂ ਹੋਰ ਤਰ੍ਹਾਂ ਦਾ ਹੀ ਲੱਗਦਾ ਸੀਗਾ ਹੁਣ ਇੱਥੋਂ ਲੁੱਕ ਜਿਹੀ ਬਣ ਗਈ ਦੇਖੋ ਹੁਣ ਥੋੜ੍ਹਾ ਪ੍ਰੋਪਰ ਵਧੀਆ ਤਾਂ ਲੱਗ ਰਿਹਾ ਜਿਵੇਂ ਪਹਿਲਾਂ ਹੁੰਦਾ ਸੀਗਾ ਪ੍ਰੋਪਰ ਹਜੇ ਪਹਿਲਾਂ ਨਹੀਂ ਹੋਇਆ ਹਜੇ ਆਹ ਵੀ ਆਪਾਂ ਕਰਦੇ ਹਾਂ ਹਫ਼ਤੇ ਕੁ ਤੱਕ ਕਰਦੇ ਹਾਂ ਹੈ ਨਾ ਅਤੇ ਵਲੋਗ ਪਰ ਹੁਣ ਡੇਲੀ ਆ ਜਾਣੇ ਆ ਭਾਵੇਂ ਸਪਲੈਂਡਰ 'ਤੇ ਆਉਣ ਭਾਵੇਂ ਉਹ ਖੜਾ ਬੁਲਟ ਆ ਬੁਲਟ 'ਤੇ ਆਉਣ
ਭਾਵੇਂ ਇਹ ਧਿਆਨ ਕਿਸੇ ਚੀਜ਼ 'ਤੇ ਤਾਂ ਆਉਣਗੀ ਅਤੇ ਬਾਕੀ ਹਜੇ ਆਹ ਥਾਵਾਂ ਵੀ ਇਹਦੀਆਂ ਉਹ ਨੇ ਹਜੇ ਰੀਸਟੋਰ ਕਰਨਾ ਹਜੇ ਮੈਂ ਤੁਸੀਂ ਸੋਚਦੇ ਹੋਵੋਗੇ ਸੀਟ ਕਵਰ ਨਹੀਂ ਇੰਨੀ ਦੇਰ ਦਾ ਪਾ ਰਿਹਾ ਮੈਂ ਹਜੇ ਕੁਛ ਸੋਚਿਆ ਹੋਇਆ ਇਹਦੇ ਬਾਰੇ ਉਹ ਇੱਕੋਦਮ ਕਰਨਾ ਆਪਾਂ ਚਿੱਪ ਕਰੇ ਸੱਪ ਕੱਢਣਾ ਹੈਂ ਸੀਟ ਕਵਰ 'ਚ ਆਪਾਂ ਨਵਾਂ ਸੱਪ ਕੱਢਣਾ ਉਹਨੂੰ ਟਰਾਂਸਪੇਰੈਂਟ ਕਰ ਦੇਣੀ ਆ ਉਹਦੇ ਮੱਛੀਆਂ ਥੱਲੇ ਵਾਟਰ ਪਾ ਕੇ ਮੱਛੀਆਂ ਮੱਛੀਆਂ ਤੈਰਨਗੀਆਂ ਵਿੱਚ ਅਤੇ ਬਾਕੀ ਆ ਲਾਈਟ ਲੂਟ ਟੁੱਟੀ ਹੋਈ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਅਤੇ ਆਹ ਉਰੇ ਜੰਗ ਜੂੰਗਾ ਸਾਰਾ ਹੇ ਕਰਾਂਗੇ ਫਿਰ ਤੋਂ ਅਤੇ ਬਾਕੀ ਇੱਕ ਵਾਰ ਤੁਸੀਂ ਵਲੋਗ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਕੀਤਾ ਨਹੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੁਹਾਡੇ ਪਿੱਛੇ ਹੱਥ ਦੇਖੋ ਕਿੰਨੇ ਕਾਲੇ ਕੀਤੇ ਆ ਆਹ ਦੇਖੋ ਤੂੰ ਵੀ ਦਿਖਾ ਤੇਰੇ ਵੀ ਕਾਲੇ ਮਾੜੇ ਮੁੰਡੇ ਇਹਨੇ ਧੋਲੇ ਮੁੰਡੇ ਨੇ ਅਤੇ ਆਪਾਂ ਮਤਲਬ ਮਿਹਨਤ ਬਹੁਤ ਲੱਗੀ ਬਾਈ ਬਹੁਤ ਜ਼ਿਆਦਾ ਮਿਹਨਤ ਲੱਗ ਗਈ ਅਤੇ ਇੱਕ ਵਾਰੀ ਫਿਰ ਆਵਾਜ਼ ਸੁਣਾ ਦਿੰਦੇ ਹਾਂ ਬਾਈ ਰੌਲਾ ਬਹੁਤ ਪੈਂਦਾ ਅਸੀਂ ਤਾਂ ਘੱਟ ਵੱਧ ਸਟਾਰਟ ਕਰਦੇ ਹਾਂ ਇਹਨੂੰ ਜਾਲੀ ਪਾਈ ਹੋਈ ਆ ਅਜੇ ਤੇ ਬਾਕੀ ਇਹਦੀ ਕਾ ਬਿਮਾਰੀ ਹੁੰਦੀ ਆ ਕਿ ਜਿਵੇਂ ਆਹ ਦੇਖੋ ਆਹ ਤਾਂ ਚਲੋ ਚੌਕ ਹੁੰਦੀ ਆ ਤੇ ਜੇ ਇਹਦਾ ਤੇਲ ਆਫ ਤੀ ਕਰਦਾ ਜੇ ਤੇਲ ਆਨ ਛੱਡਦੀ ਹੈ ਨਾ ਤੇ ਇਹ ਥੱਲੋਂ ਲੀਕ ਕਰ ਦਿੰਦਾ ਤੇ ਉਹ ਚੀਜ਼ ਤੋਂ ਬਚਾਉਣਾ ਪੈਂਦਾ ਬਾਕੀ ਜਿਨ੍ਹਾਂ ਦੇ ਕੋਲ ਹੈਗੇ ਉਹਨਾਂ ਨੂੰ ਪਤਾ ਵਾ ਕਿ ਲੀਕ ਹੋ ਜਾਂਦਾ ਅਤੇ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਪ੍ਰੋਬਲਮ ਆ ਰਹੀ ਆ ਕਿ ਥੱਲੋਂ ਸਵੇਰੇ ਤੁਸੀਂ ਦੇਖਦੇ ਹੋ ਜਦੋਂ ਘਰੋਂ ਖੜਾਉਂਦੇ ਹੋ ਥੱਲੋਂ ਪਾਣੀ ਕਹੀ ਜਾਂਦਾ ਤੇਲ ਨਿਕਲਦਾ ਤੁਹਾਨੂੰ ਐਂ ਲੱਗਦਾ ਕੁਛ ਚੋਰ ਆ ਅਤੇ ਜਦੋਂ ਵੀ ਤੁਸੀਂ ਕਰਦੇ ਹੋ ਨਾ ਇਹਨੂੰ ਤੇਲ ਨੂੰ ਵਿੱਚ ਕਰਦਿਆ ਕਰੋ ਜਦੋਂ ਨਹੀਂ ਚਲਾ ਰਹੇ ਹਾਂ ਅਤੇ ਜਿਹੜਾ RX 100 ਹੁੰਦਾ ਨਾ ਉਹਦਾ ਤੇਲ ਹੁੰਦਾ ਥੱਲੇ ਨੂੰ ਆਨ ਅਤੇ ਜਿਹੜਾ 125 cc ਹੁੰਦਾ ਉਹਦਾ ਉੱਤੇ ਨੂੰ ਆਨ ਹੁੰਦਾ ਅਤੇ ਜਿਹੜੇ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਮਤਲਬ ਰਿਜ਼ਰਵ 'ਤੇ ਚਲਾਉਂਦੇ ਰਹਿੰਦੇ RX 100 ਨੂੰ ਅਤੇ RX 100 ਦਾ ਥੱਲੇ ਨੂੰ ਆਨ ਹੁੰਦਾ ਹਾਂ ਨਾਲੇ ਆਹ ਦੇਖੋ ਇੱਥੇ ਲਿਖਿਆ ਨਾ ਉੱਤੇ ਰਿਜ਼ਰਵ ਥੱਲੇ ਆਉਣ ਅਤੇ ਉਹਨਾਂ ਦੇ ਵੀ ਇੱਦਾਂ ਹੀ ਲਿਖਿਆ ਹੁੰਦਾ ਪਰ ਉਹਦੇ ਮਤਲਬ ਹੁੰਦਾ ਹੀ ਉੱਤੇ ਆਉਣਾ ਉਹ ਹੁਣ ਇਕੱਠਾ ਹੀ ਕਰਨਾ ਅਤੇ ਆਹ ਸਾਰਾ ਕੁਝ ਲੈ ਕੇ ਆਉਣਾ ਆਹ ਚੀਜ਼ਾਂ ਜਾਲੀ ਪਾਈ ਹੋਈ ਆ ਆ ਜਾਲੀ ਹੈਗੀ ਆ ਜਿਨ੍ਹਾਂ ਨੂੰ ਲੱਗਦਾ ਸੀ ਨਾ ਯਾਮਾ ਵਿਕ ਗਿਆ ਜਾਂ ਯਾਮੇ ਨੂੰ ਕੁਛ ਹੋ ਗਿਆ ਜਾਂ ਯਾਮਾ ਹੁਣ ਆਉਣਾ ਨੀ ਉਹਨਾਂ ਸਾਹਮਣੇ ਆ ਆਹ ਦੇਖੋ ਯਾਮਾ ਖੜਾ ਆ ਗਿਆ ਨਾ ਯਾਮਾ ਵਾਪਸ ਤੇ ਲਾਈਕ ਕਰ ਦਿਓ ਇੱਕ ਵਾਰੀ ਲਾਈਕ ਕਰ ਦਿਓ ਚੈਨਲ ਨੂੰ ਜਿਹੜੇ ਇੰਸਟਾ 'ਤੇ ਦੇਖ ਰਿਹਾ ਉਹ ਫੋਲੋ ਕਰ ਲਓ ਜਿਹੜੇ ਯੂਟਿਊਬ 'ਤੇ ਦੇਖ ਰਿਹਾ ਉਹ ਸਬਸਕ੍ਰਾਈਬ ਕਰ ਲਓ ਹੈ ਨਾ ਅਤੇ ਆਪਾਂ ਘੈਂਟ ਘੈਂਟ ਵਲੋਗ ਲੈ ਕੇ ਆਈ ਜਾਵਾਂਗੇ ਤੁਹਾਡੇ ਲਈ ਅਤੇ ਯਾਮਾ ਸੜਕ 'ਤੇ ਖੜਾਇਆ ਇਹਨੂੰ ਕੋਈ ਟੋਰ ਨਾ ਅਤੇ ਬਾਕੀ ਉਰੇ ਆਓ ਸਾਡੀ ਬੁਗੜੀ ਖੜੀ ਆ 0070 ਅਤੇ ਇਹਦੇ ਲਈ ਵੀ ਇੱਕ ਲਾਈਕ ਬਣਦਾ ਤੁਸੀਂ ਦੋ ਫੋਨਾਂ ਤੋਂ ਵੱਖ ਵੱਖ ਲਾਈਕ ਕਰੋ ਇੱਕ ਇਹਦੇ ਲਈ ਤਿੰਨ ਤੋਂ ਇੱਕ ਮੇਰੇ ਲਈ ਨਹੀਂ ਇੱਕ ਇਹਦੇ ਲਈ ਵੀ ਕਿੰਨੇ ਹੋ ਗਏ ਪੰਜ ਛੇ ਚੀਜ਼ਾਂ ਹੈਗੀਆਂ ਪੰਜ ਛੇ 'ਚ ਲਾਈਕ ਕਰ ਦਿਉ ਜੇ ਮੈਂ ਸਪਲੈਂਡਰ ਵੀ ਖੜੇ ਹਾਂ ਸਾਰੀਆਂ ਚੀਜ਼ਾਂ ਦੀ ਲਾਈਕ ਕਰ ਦਿਉ ਅਤੇ ਤੁਹਾਡੇ ਲਈ ਵਲੋਗ ਲੈ ਕੇ ਆਉਂਦੇ ਹਾਂ ਹੁਣ ਮਿਹਨਤ ਕਿੱਡੀ ਲੱਗੀ ਅੱਜ ਪਸੀਨੋ ਪਸੀਨਾ ਦੇਖੋ ਪਸੀਨੇ ਇੱਦਾਂ ਹੀ ਨਹੀਂ ਪਸੀਨੇ ਆਉਂਦੇ ਆਹ ਸਾਡੇ ਪਸੀਨੇ ਵਾਲੀ ਸਬਸਕ੍ਰਾਈਬ ਕਰੋ ਇਹਦਾ ਚੈਨਲ ਵੀ ਸਬਸਕ੍ਰਾਈਬ ਕਰੋ ਕਿੰਨੀ ਵਾਰੀ ਸਬਸਕ੍ਰਾਈਬ ਕਹਿਤਾ ਹੁਣ ਤਾਂ ਕਰ ਦਿਉ 10,000 ਕਰ ਦਿਉ ਇਹਦੇ 50,000 ਕਰ ਦਿਉ ਮੇਰੇ ਲੱਖ ਕਰ ਦਿਉ ਇਹਦੇ ਵੀ ਲੱਖ ਕਰ ਦਿਉ ਮੇਰੇ 10,000 ਕਰ ਦਿਉ ਅਤੇ 50,000 ਕਰ ਦਿਉ ਹੈ ਨਾ ਅਤੇ ਇਹਦੇ ਵੀ ਚੈਨਲ ਬਣੂਗਾ ਇਹਦੇ ਵੀ ਚੈਨਲ ਬਣਨ ਜਿੱਦਾਂ ਹੀ ਬਣੂਗਾ ਨਾ ਪਹਿਲਾਂ ਵਲੋਗ ਆਉਣ ਤੋਂ ਪਹਿਲਾਂ ਹੀ ਤੁਸੀਂ ਲੱਖ ਕਰ ਦੇਣੇ ਆ ਠੀਕ ਜਿੰਨੇ ਦੀ ਦਾੜੀ ਅਤੇ ਵਾਲ ਆ ਉਨੇ ਸਬਸਕ੍ਰਾਈਬਰ ਹੋਣੇ ਚਾਹੀਦੇ ਆ ਕਿੰਨੇ ਕੁ ਹੋਣਗੇ ਘੱਟ ਹੀ ਨੇ ਫਿਰ ਤਾਂ 500-600 ਹੀ ਆ ਅਤੇ ਚਲੋ ਫਿਰ ਕਰਦੀ ਵਲੋਗ ਐਂਡ ਅਤੇ ਗਾਇਸ ਕਰਦੇ ਹਾਂ ਫਿਰ ਆਪਾਂ ਵਲੋਗ ਐਂਡ 'ਤੇ ਮਿਲਦੇ ਹਾਂ ਕਿਸੇ ਹੋਰ ਘੈਂਟ ਜੇ ਵਲੋਗ 'ਚ ਟਿਲ ਦੈਨ ਟੇਕ ਕੇਅਰ ਬਾਏ ਬਾਏ ਲਵ ਯੂ।